जपे हो जिन अर्जन देव गुरु, फिर संकट जोन गर्भ न आयो। जपे हो जिन अर्जन देव गुरु, फिर संकट जोन गर्भ न आयो। तत् विचार यह मथुरा जगतारण को अवतार बनायो, जप्यो जिन अर्जन देव गुरु, फिर संकट जोन गर्भ न आयो। देश विदेशों बैठे अकाल चैनल देख रहे सारे ही दर्शकों नूं धन धन गुरु अर्जन पातशाह जी शहीदां दे सरताज, गुरु अर्जन साहब जी के प्रकाश पुरब दियां लख लख वधाइयां, बहुत बहुत मुबारकां। गुरु प्यार वाले अज धन गुरु अर्जन पातशाह जी के प्रकाश पुरब से असी लैके हाजिर हाँ जी खास पेशकश, जप्यो जिन अर्जन देव गुरु, फिर संकट जोन गर्भ न आयो। अज असी गल करांगे गुरु अर्जन पातशाह जी के जीवन बारे, गुरु अर्जन पातशाह द्वारा सिख कौम की चढ़ती कला वास्ते किहड़े किहड़े कार्ज किए गए, इस मानता वास्ते किहो जिहा कार्ज उलेख्या गया ते किहो जिहे कार्ज उन्हां वालों अज भी जारी ने। या दोस्तों गुरु अर्जन पातशाह जी के जीवन संबंधी साडे नाल गलबात करन लई पहुँच चुके ने अकाल चैनल के पटियाला स्टूडियो में, खास तौर पर आनंदपुर साहब पंजाब प्यारियां दी कलगीधर पातशाह जी पावन पवित्र धरती तो साडे अति सत्कार युग सरदार हरप्रीत सिंह जी प्रचारक, जो कि दूर दुराडे जा के गुरु ग्रंथ साहिब दा संदेश गुरमत क्लासा राही गुरमत कैंपा राही बच्चों के धन श्री गुरु ग्रंथ साहिब जी की सिख्या पहुँचा रहे हैं। तुहाडा स्वागत है जी, जी आया कहने सब तो पहले फतेह अज करते हैं जी। वाहिगुरु जी का खालसा, वाहिगुरू जी की फतेह। भाई साहब जेकर गल करिए गुरु अर्जन पातशाह की, कहा जाता है शहीदों के सरताज धन गुरु अर्जन साहब जी। मैं सब तो पहले पूछना चाहवागा अज प्रकाश पुरब है गुरु अर्जन पातशाह जी का, अज जिथे भी गुरु नानक नाम लेवा सिख वसते हैं, गुरु अर्जन पातशाह की खुशी लैन वास्ते उन्होंने जन्म दिहाड़े में बड़े ही शान शौकत में मनाया जा रहा है। गुरु अर्जन साहब के जीवन बारे थोड़ा जहा चानना मैं चाहवागा साढ़े दर्शकों को दसो। भगत जी की रचना अनुसार, बरस एक हो फिरियो किन न परचो लायो, कहत्या कहती सुनी रहत को ठहर न आयो। इस पावन पंक्तियों के अनुसार भगत जी ने जो स्पष्ट किया कि मैं बहुत सारे संतां महापुरखों के कोल गया जी, कई बरसों की जो देखना सीगा, पर कोई वो महापुरख नहीं मिलिया जिथे आके मन का ठहराव मिल सकता हो जी, जिथे आके मन को शांति परम आनंद की अवस्था मिल सकती हो जी। पर उथे आके जदों गुरु अर्जन पातशाह जी के दर्शन किए, उन्होंने अंदर वो ठहराव, वो ठंडक, वो प्यार, वो मन के अंदर वैराग जो सी उत्थे आके सब कुछ ठहर गया। कारण कि दर्शन देखण दी जो अभिलाषा सी, जो दर्शन देखण दा चा सी, जो उन्हां नूं भाउंदा सी, वो उत्थे सारा कुछ मिल गया। मिल गया बहुत कुछ। तो उस तो बाद हुण असीं गल करिए गुरु अर्जन पातशाह जी दे जीवन दी, क्योंकि उन्होंने जीवन दे विच सब तो पहली जो सानू सिख धर्म नू सिख पंथ नू जो देन हैगी है वो ये है कि गुरु ग्रंथ साहिब जी की संपादना बहुत खूब, जो कि भाई गुरदास जी तो उन्होंने करवाई। उस दे विच उन्होंने जिते किते भी गुरु नानक नाम लेवा किते भी सिख सीगे उन्होंने सारयां नू एक समुचा ग्रंथ देता, जिस दे विच आदि गुरु ग्रंथ साहिब दे विच पहले नानक तो लैके पंजा पातशाहियां तक संपूर्ण बाणी का एक संकलित किया गया, ताकि हरेक नू एक जगह दे उपर आके उस थां दे उत्ते प्रेम प्यार ते अंदर दे जितने भी प्रश्न हन जी उन्हां दा हल गुरु ग्रंथ साहिब महाराज तो मिल सके। मिल सके बहुत खूब, क्योंकि इस बाणी दे विच सिद्धा महापुरखा जोगियां हरेक दे नाल जो गुरु साहिबान दे जीवन दे विच विचार चर्चा हुई है, या जो साढ़े अज दे समय दे विच जो सानू लोड़ है, जितने भी साढ़े अज दे या पिछले जितने भी प्रश्न हन सारयां दा हल केवल ते केवल श्री गुरु ग्रंथ साहिब कोल है। बहुत खूब भाई साहब, मैं तुहानू थोड़ा इत्थे होर पुछना चाहवांगा। अक्सर जदों असीं गुरु पातशाह जी दे पद नूं वेखदे हां, उन्हां दीआं परंपरावां जिहड़ियां रीतियां चलदियां आ रहियां, गुरु नानक साहिब तों बाद गुरु अंगद साहिब तों बाद गुरु अमरदास पातशाह,
ਗੁਰੂ ਨਾਨਕ ਸਾਹਿਬ ਦੇ ਸਮੇਂ ਪੋਥੀ ਉਹਨਾਂ ਦੇ ਕੋਲ ਹੁੰਦੀ ਸੀਗੀ, ਸ਼ਬਦ ਲਿਖੀ ਕਿ ਇਹੀ ਪੋਥੀ ਜਦੋਂ ਗੁਰੂ ਅੰਗਦ ਸਾਹਿਬ ਤਖ਼ਤ 'ਤੇ ਬੈਠੇ ਨੇ, ਬਿਰਾਜਮਾਨ ਹੋਏ ਨੇ, ਗੁਰੂ ਨਾਨਕ ਸਾਹਿਬ ਨੇ ਪੋਥੀ ਦੇ ਦਿੱਤੀ। ਕਹਿਣ ਤੋਂ ਭਾਵ ਗੁਰੂ ਅਰਜਨ ਸਾਹਿਬ ਦੇ ਸਮੇਂ ਤੱਕ ਇੱਕ ਵੱਡੇ ਆਕਾਰ ਵਰਗਾ ਗ੍ਰੰਥ ਤਿਆਰ ਹੋ ਚੁੱਕਾ ਸੀ, ਜਿਹਦੇ ਵਿੱਚ ਗੁਰੂ ਸਾਹਿਬਾਨਾਂ ਨੇ ਭਗਤਾਂ ਦੀ ਬਾਣੀ ਵੀ ਦਰਜ ਕੀਤੀ, ਮਹਾਂਪੁਰਸ਼ਾਂ ਦੀ ਬਾਣੀ ਵੀ ਦਰਜ ਕੀਤੀ, ਆਪਣੇ ਤੋਂ ਪਹਿਲੇ ਚਾਰ ਗੁਰੂ ਸਾਹਿਬਾਨਾਂ ਦੀ ਵੀ ਬਾਣੀ ਦਰਜ ਕੀਤੀ, ਕਿਉਂਕਿ ਬਾਣੀ ਦਾ ਸੰਕਲਨ ਅਤੇ ਉਸਨੂੰ ਨਾਲ ਨਾਲ ਸੰਭਾਲ ਕਰਨਾ, ਜਿਸ ਨੂੰ ਭਾਈ ਗੁਰਦਾਸ ਜੀ ਨੇ ਕਿਹਾ ਆਸਾ ਹੱਥ ਕਿਤਾਬ ਕੱਛ, ਇਸ ਤੋਂ ਸਾਨੂੰ ਇਹ ਸਿੱਧ ਹੋ ਜਾਂਦਾ ਕਿ ਗੁਰੂ ਨਾਨਕ ਪਾਤਸ਼ਾਹ ਜਿੱਥੇ ਵੀ ਸ਼ਬਦ ਉਚਾਰਨ ਕਰਦੇ ਹਨ ਉੱਥੇ ਨਾਲ ਨਾਲ ਉਸਦਾ ਸੰਕਲਨ, ਨਾਲ ਨਾਲ ਉਸਦੀ ਲਿਖਤ ਆਪਣੇ ਕੋਲ ਨਾਲ ਰੱਖਦੇ ਹਨ ਜੀ। ਇਹ ਜੋ ਪੀੜ੍ਹੀ ਦਰ ਪੀੜ੍ਹੀ ਜੋ ਗੁਰੂ ਬਾਬੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰੇ ਮਨ ਪਿਆ ਨਿਧਾਨਾ, ਇਹ ਗੁਰੂ ਦਾਦੇ ਦਾ ਜੋ ਖਜ਼ਾਨਾ ਸੀ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਅੱਗੇ ਸਪਸ਼ਟ ਰੂਪ ਵਿੱਚ ਇੱਕ ਗ੍ਰੰਥ ਦੇ ਰੂਪ ਵਿੱਚ ਪ੍ਰਵਾਨ ਕਰਕੇ ਸਾਡੇ ਅੱਗੇ ਰੱਖ। ਤਾਂ ਹੀ ਅੱਜ ਜਦੋਂ ਅਸੀਂ ਵਿਦਵਾਨਾਂ ਨੂੰ ਪੜ੍ਹਦੇ ਹਾਂ ਤਾਂ ਬੜਾ ਪਿਆਰਾ ਬਚਨ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਹੈ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸਕਾ ਹੋਏ ਉਧਾਰੋ। ਬਿਲਕੁਲ ਬਿਲਕੁਲ, ਗੁਰੂ ਅਰਜਨ ਪਾਤਸ਼ਾਹ ਨੇ ਬੜੇ ਵੱਡੇ ਥਾਲ ਵਿੱਚ ਸਾਨੂੰ ਇਹ ਪਰੋਸ ਕੇ ਦੇ ਦਿੱਤਾ ਭੋਜਨ, ਹੁਣ ਸਾਡੀ ਆਪਣੀ ਕਿੰਨੀ ਕੁ ਤਾਕਤ ਹੈ, ਅਸੀਂ ਇਸ ਗ੍ਰੰਥ ਦਾ ਭੋਜਨ ਕਿੰਨਾ ਕੁ ਗ੍ਰਹਿਣ ਕਰਦੇ ਹਾਂ। ਕਿਉਂਕਿ ਸਤਿਗੁਰੂ ਜੀ ਨੇ ਇਹ ਵੀ ਗੱਲ ਆਖੀ, ਖਾਵੈ ਖਰਚੋ ਰਲ ਮਿਲ ਭਾਈ, ਤੋੜਨਾ ਆਵੈ ਵਧੋ ਜਾਈ। ਬਹੁਤ ਖੂਬ, ਇਹ ਗੁਰੂ ਪਾਤਸ਼ਾਹ ਦਾ ਜੋ ਖਜ਼ਾਨਾ ਸਾਨੂੰ ਅਮੁੱਲਕ ਖਜ਼ਾਨਾ ਇੱਕ ਬਖਸ਼ਿਆ ਹੈਗਾ, ਅੱਜ ਅਸੀਂ ਇਸਨੂੰ ਬਹੁਤ ਛੋਟੇ ਦਾਇਰੇ 'ਚ ਲੈ ਆਉਂਦਾ, ਅੱਜ ਅਸੀਂ ਇਸਨੂੰ ਇੱਕ ਰੁਮਾਲੇ ਚੜ੍ਹਾਉਣ ਤੱਕ ਇੱਕ ਹੋਰ ਸੇਵਾ ਬਾਹਰੀ ਰੂਪ ਦੇ ਵਿੱਚ ਅਸੀਂ ਸੇਵਾ ਸਾਰੀ ਕਰ ਰਹੇ ਹਾਂ। ਬਿਲਕੁਲ, ਪਰ ਅੰਦਰ ਦਾ ਜੋ ਤੱਤ ਗਿਆਨ ਹੈ, ਜੋ ਅੰਦਰ ਇੱਕ ਅਮੁੱਲਕ ਹੀਰੇ ਪਏ ਹਨ, ਅਮੁੱਲਕ ਸੁੱਚੇ ਮੋਤੀ ਪਏ ਹਨ, ਅਸੀਂ ਉਹਨਾਂ ਤੋਂ ਵਾਂਝੇ ਹਾਂ। ਬਿਲਕੁਲ, ਮੈਂ ਤੁਹਾਡੀ ਥੋੜ੍ਹੀ ਗੱਲ ਹੋਰ ਵਧਾਉਣਾ ਚਾਹਾਂਗਾ। ਇਸ ਪ੍ਰੋਗਰਾਮ ਨੂੰ ਦੇਖ ਰਹੇ ਦੇਸ਼ ਵਿਦੇਸ਼ ਬੈਠੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ, ਅਕਾਲ ਚੈਨਲ ਅੱਜ ਤੁਹਾਡੇ ਵਾਸਤੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ 'ਤੇ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਇਆ ਹੈ। ਗੁਰੂ ਅਰਜਨ ਸਾਹਿਬ ਦੇ ਜੀਵਨ ਸੰਬੰਧੀ ਗੁਰੂ ਅਰਜਨ ਸਾਹਿਬ ਨੇ ਕੀ ਕਾਰਜ ਕੀਤੇ, ਭਾਈ ਸਾਹਿਬ ਨੇ ਬੜਾ ਸੋਹਣਾ ਦੱਸਿਆ। ਗੁਰੂ ਅਰਜਨ ਸਾਹਿਬ ਨੇ ਸਾਨੂੰ ਵੱਡੇ ਗ੍ਰੰਥ ਨਾਲ ਜੋੜਿਆ, ਆਦਿ ਬੀੜ ਨਾਲ ਜੋੜਿਆ, ਸਾਡੇ ਵਾਸਤੇ ਇਹੋ ਜਿਹਾ ਖਜ਼ਾਨਾ ਰੱਖ ਦਿੱਤਾ, ਅਸੀਂ ਜਿੰਨਾ ਮਰਜ਼ੀ ਖਾਵਾਂਗੇ ਜਿੰਨਾ ਮਰਜ਼ੀ ਖਰਚਾਂਗੇ ਇਸ ਖਜ਼ਾਨੇ ਨੇ ਕਦੀ ਖਤਮ ਨਹੀਂ ਹੋਣਾ। ਬੜਾ ਪਿਆਰਾ ਬਚਨ ਭਾਈ ਸਾਹਿਬ ਕਹਿ ਰਹੇ ਸਨ ਕਿ ਅੱਜ ਅਸੀਂ ਰੁਮਾਲਿਆਂ ਤੱਕ ਸੀਮਤ ਕਰਕੇ ਰੱਖ ਦਿੱਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ। ਇਸ ਪ੍ਰੋਗਰਾਮ ਦੇ ਜ਼ਰੀਏ ਮੈਂ ਦੱਸਣਾ ਚਾਹਾਂਗਾ, ਆਪਣੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਕੇਵਲ ਸਿੱਖਾਂ ਦਾ ਗ੍ਰੰਥ ਨਹੀਂ, ਸਿੱਖਾਂ ਦੇ ਕੋਲ, ਸਿੱਖ ਪੰਥ ਦੇ ਕੋਲ, ਸਿੱਖ ਧਰਮ ਦੇ ਕੋਲ ਕੇਵਲ ਅਤੇ ਕੇਵਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਆਈ ਹੈ। ਇਹ ਗ੍ਰੰਥ ਪੂਰੀ ਮਾਨਵਤਾ ਦਾ ਹੈ, ਪੂਰੀ ਕਾਇਨਾਤ ਦਾ ਹੈ, ਅਸੀਂ ਇਸ ਗ੍ਰੰਥ ਦੇ ਸੰਦੇਸ਼ ਨੂੰ ਪੂਰੀ ਕਾਇਨਾਤ ਤੱਕ ਫੈਲਾਈਏ, ਕਿਉਂਕਿ ਸਾਡੇ ਕੋਲ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ੀ ਹੈ। ਅਸੀਂ ਇਸ ਵਿਰਸੇ ਦੇ ਮਾਲਕ ਨਾ ਬਣੀਏ, ਅਸੀਂ ਇਸ ਵਿਰਸੇ ਦੇ ਖਜ਼ਾਨੇ ਨੂੰ, ਅਸੀਂ ਇਸ ਵਿਰਾਸਤ ਨੂੰ ਦੁਨੀਆਂ ਦੇ ਵੱਖ ਵੱਖ ਕੋਨਿਆਂ ਤੱਕ ਪਹੁੰਚਾਈਏ। ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਇੱਥੇ ਪੁੱਛਣਾ ਚਾਹਾਂਗਾ, ਭਾਈ ਸਾਹਿਬ ਜਦੋਂ ਅਸੀਂ ਗੁਰੂ ਅਰਜਨ ਪਾਤਸ਼ਾਹ ਦੇ ਜੀਵਨ ਨੂੰ ਪੜ੍ਹਦੇ ਹਾਂ, ਕਿਹਾ ਜਾਂਦਾ ਹੈ ਸ਼ਹੀਦਾਂ ਦੇ ਸਰਤਾਜ, ਕੀ ਗੁਰੂ ਅਰਜਨ ਸਾਹਿਬ ਤੋਂ ਪਹਿਲੇ ਕੋਈ ਸ਼ਹੀਦ ਨਹੀਂ ਸੀ ਹੋਇਆ? ਗੁਰੂ ਅਰਜਨ ਪਾਤਸ਼ਾਹ ਤੋਂ ਪਹਿਲਾਂ ਵੀ ਸ਼ਹੀਦ ਹੋਏ, ਪਰ ਜੋ ਇੱਕ ਸ਼ਹੀਦੀ ਪਰੰਪਰਾ ਜਿੱਥੋਂ ਅਸੀਂ ਕਹਿੰਦੇ ਹਾਂ ਮੁੱਢ ਬੱਝਦਾ ਹੈਗਾ ਸ਼ਹੀਦੀ ਪਰੰਪਰਾ ਦਾ, ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ੁਰੂਆਤ ਕੀਤੀ। ਉਹਨਾਂ ਤੋਂ ਬਾਅਦ ਇੱਕ ਉਹਨਾਂ ਨੇ ਇੱਕ ਦੱਸ ਦਿੱਤਾ ਕਿ ਜੀਵਨ ਦੇ ਵਿੱਚ ਕੇਵਲ ਜਿਉਣਾ ਹੀ ਨਹੀਂ, ਮਰਨਾ ਵੀ ਇੱਕ ਕਲਾ ਹੈ। ਮਰਿਆ ਕਿਵੇਂ ਜਾ ਸਕਦਾ? ਕਿਉਂਕਿ ਅੱਜ ਅਸੀਂ ਦੇਖਦੇ ਹਾਂ ਸੰਸਾਰ ਦੀ ਲੜਾਈ ਜਿਤਨੀ ਵੀ ਹੈ ਉਹ ਸਿਰਫ ਤਿੰਨ ਗੱਲਾਂ ਪਿੱਛੇ ਹੈ, ਜੜ ਜ਼ਮੀਨ ਅਤੇ ਜੋਰ ਜ਼ੋਰ। ਅੱਜ ਤੋਂ ਲੈ ਕੇ ਜਿਤਨਾ ਵੀ ਪੁਰਾਤਨ ਇਤਿਹਾਸ ਅਸੀਂ ਫਰੋਲ ਲਈਏ, ਸਾਰਾ ਅਤੇ ਸਾਰਾ ਇਤਿਹਾਸ ਇਹਨਾਂ ਤਿੰਨਾਂ ਗੱਲਾਂ ਉੱਪਰ ਖੜਾ ਹੈ। ਪਰ ਇੱਕ ਸਿੱਖ ਧਰਮ ਦਾ ਇਤਿਹਾਸ ਇਹ ਤਾਂ ਇੰਨਾ ਲਾਸਾਨੀ ਇਤਿਹਾਸ ਹੈ ਕਿ ਇੱਥੋਂ ਦੀ ਜੋ ਮੁੱਢ ਬੱਝਦਾ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ, ਕਿਉਂਕਿ ਇੱਥੇ ਨਾ ਜੜ ਦੀ ਗੱਲ ਹੈ, ਨਾ ਜ਼ਮੀਨ ਦੀ ਗੱਲ ਹੈ, ਨਾ ਜ਼ੋਰੂ ਦੀ ਗੱਲ ਹੈ। ਜੀ ਬਿਲਕੁਲ, ਇੱਥੇ ਸਤਿਗੁਰੂ ਜੀ ਨੇ ਮਾਨਵਤਾ ਦੇ ਕਲਿਆਣ ਦੇ ਲਈ ਆਪਣੀ ਆਹੂਤੀ ਦਿੱਤੀ ਹੈ, ਮਾਨਵਤਾ ਦੇ ਕਲਿਆਣ ਦੇ ਲਈ ਆਪਣਾ ਬਲੀਦਾਨ ਦਿੱਤਾ ਹੈ, ਆਪਣਾ ਸਰਵੰਸ ਵਾਰ ਦਿੰਦੇ ਹਨ ਸਤਿਗੁਰੂ ਜੀ। ਕਾਰਨ ਕੀ? ਮਾਨਵਤਾ। ਕਿਉਂਕਿ ਇਹ ਜੋ ਗ੍ਰੰਥ ਦਾ ਤੁਸੀਂ ਹੁਣੀ ਜੋ ਗੱਲ ਕਰ ਰਹੇ ਸੀ ਕਿ ਮਾਨਵਤਾ ਦਾ ਇਹ ਗ੍ਰੰਥ ਹੈ, ਕਿਉਂਕਿ ਇੱਕ ਅੰਗਰੇਜ਼ੀ ਦੇ ਰਾਈਟਰ ਹੈਗੇ ਨੇ ਮਿਸ ਪਰਲਬਕ ਜੀ, ਉਹਨਾਂ ਨੇ ਵੀ ਇਹੀ ਗੱਲ ਆਖੀ ਕਿ ਜੇਕਰ ਅਸੀਂ ਸੰਸਾਰ ਦੀਆਂ ਸਰਹੱਦਾਂ ਨੂੰ ਖਤਮ ਕਰਨਾ ਚਾਹੁੰਦੇ ਹਾਂ, ਸੰਸਾਰ ਦੇ ਕਿਸੇ ਵੀ ਮਸਲੇ ਦਾ ਹੱਲ ਪੈਦਾ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਕਿਸੇ ਹੋਰ ਗ੍ਰੰਥ ਦੀ ਲੋੜ ਨਹੀਂ, ਕੇਵਲ ਅਤੇ ਕੇਵਲ ਇੱਕੋ ਇੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ। ਬਹੁਤ ਖੂਬ, ਜੋ ਕਿ ਸਾਰੇ ਮਸਲਿਆਂ ਦਾ ਹੱਲ ਕਰ ਸਕਦਾ ਹੈ। ਇਸ ਦੇ ਵਿੱਚ ਕਿਸੇ ਜਾਤ ਪਾਤ ਦੀ ਗੱਲ ਨਹੀਂ, ਕਿਸੇ ਊਚ ਨੀਚ ਦੀ ਗੱਲ ਨਹੀਂ, ਕਿਸੇ ਗੋਰੇ ਅਤੇ ਚਿੱਟੇ ਦੀ ਗੱਲ ਨਹੀਂ, ਇਹ ਸਿਰਫ ਮਾਨਵਤਾ ਨੂੰ ਆਪਣੇ ਕਲਾਵੇ ਵਿੱਚ ਲੈਂਦਾ ਹੈ। ਤਾਂ ਇਸ ਗ੍ਰੰਥ ਵਿੱਚ ਅਸੀਂ ਆਵਾਜ਼ ਸੁਣਦੇ ਹਾਂ ਅਵਲਿ ਅਲਹ ਨੂਰ ਉਪਾਇਆ,
ਕੁਦਰਤ ਕੇ ਸੰਬੰਧੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੈ ਕੋ ਮੰਦੇ। ਤਾਂ ਹੀ ਇਸ ਘਰ ਦੇ ਵਿੱਚੋਂ ਆਵਾਜ਼ ਆਉਂਦੀ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ। ਬਿਲਕੁਲ ਜੀ, ਕਿਉਂਕਿ ਇਹ ਜੋ ਗਾੜੀ ਰਾਹ ਹੈ ਇਹ ਗੁਰੂ ਅਰਜਨ ਦੇਵ ਪਿਤਾ ਜੀ ਤੋਂ, ਗੁਰੂ ਨਾਨਕ ਦੇਵ ਪਿਤਾ ਜੀ ਮਹਾਰਾਜ ਤੋਂ ਇਹ ਚੱਲਦਾ ਆਇਆ, ਅਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜੋ ਸਾਨੂੰ ਇੱਕ ਮਾਨਵਤਾ ਦੇ ਲਈ ਜਿਉਣਾ ਸਿਖਾਇਆ, ਅਤੇ ਉੱਥੇ ਨਾਲ ਨਾਲ ਇੱਕ ਮਰਨ ਦੀ ਕਲਾ ਸਿਖਾਈ ਕਿ ਇੱਕ ਸ਼ਾਂਤ ਰਹਿ ਕੇ ਵੀ ਦੁਸ਼ਮਣ ਜਿਤਨਾ ਮਰਜ਼ੀ ਆਪਣਾ ਆਪ ਨੂੰ ਧੜ ਉੱਤੇ ਆ ਜਾਵੇ, ਤੁਸੀਂ ਆਪਣੇ ਅੰਦਰ ਦੀ ਸ਼ਾਂਤੀ ਨੂੰ ਖੋਣਾ ਨਹੀਂ, ਸਬਰ ਦੇ ਵਿੱਚ ਪਰਪੱਕ ਰਹਿਣਾ। ਬਿਲਕੁਲ ਜੀ, ਕਿਉਂਕਿ ਸਤਿਗੁਰੂ ਜੀ ਨੇ ਇੱਕ ਪਾਵਨ ਬਚਨ ਉਚਾਰਨ ਕੀਤਾ, ਚੰਦਨ ਚੰਦ ਨਾ ਸਰਦ ਰੁੱਤ ਮੂਲ ਨ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਬਹੁਤ ਕੁਝ, ਕੇਵਲ ਇਹ ਕਹਿਣ ਮਾਤਰ ਨਹੀਂ ਸੀ, ਕਿਉਂਕਿ ਗੁਰਬਾਣੀ ਕੇਵਲ ਫਲੋਸਫੀ ਦਾ ਵਿਸ਼ਾ ਨਹੀਂ ਹੈ, ਇਹ ਜੀਵਨ ਜਾਚ ਹੈ। ਬਿਲਕੁਲ, ਸਤਿਗੁਰੂ ਜੀ ਨੇ ਉਸ ਚੀਜ਼ ਨੂੰ ਜੀ ਕੇ ਵਿਖਾਇਆ ਕਿ ਇਹ ਕੇਵਲ ਚੰਦਨ ਚੰਦ ਜਿਹੜੀ ਮੈਂ ਗੱਲ ਕੀਤੀ ਹੈ ਇਹ ਕੇਵਲ ਕਹਿਣ ਮਾਤਰ ਨਹੀਂ ਹੈ, ਅੰਦਰ ਦੀ ਠੰਡਕ ਕੀ ਹੁੰਦੀ ਹੈ ਉਹ ਸਤਿਗੁਰੂ ਜੀ ਨੇ ਤੱਤੀ ਤਵੀ 'ਤੇ ਬੈਠ ਕੇ ਵਿਖਾਇਆ ਹੈ ਕਿ ਅੰਦਰ ਦੀ ਠੰਡਕ ਹੋਵੇ ਤਾਂ ਤੱਤੀ ਤਵੀ ਵੀ ਠੰਡੀ ਲੱਗਦੀ ਹੈ, ਅੰਦਰ ਦੀ ਠੰਡਕ ਹੋਵੇ ਸਿਰ 'ਤੇ ਰੇਤ ਪੈਂਦੀ ਹੋਈ ਵੀ ਉਹ ਵੀ ਸਿਮਰਨ ਨੂੰ ਰੋਕ ਨਹੀਂ ਸਕਦੀ। ਤਾਂ ਹੀ ਅਸੀਂ ਆਵਾਜ਼ ਗੁਰੂ ਘਰਾਂ ਵਿੱਚੋਂ ਸੁਣਦੇ ਹਾਂ, ਤੇਰਾ ਕੀਆ ਮਿੱਠਾ ਲੱਗੈ ਹਰ ਨਾਮ ਪਦਾਰਥ ਨਾਨਕ ਮੰਗੈ। ਭਾਈ ਸਾਹਿਬ, ਸਵਾਲ ਹੋਰ ਵੀ ਨੇ ਬਹੁਤ ਸਾਰੇ ਕਰਨ ਵਾਲੇ ਗੁਰੂ ਅਰਜਨ ਸਾਹਿਬ ਦੇ ਸੰਬੰਧ ਵਿੱਚ, ਮੈਂ ਤਾਂ ਦੱਸਣਾ ਚਾਹਾਂਗਾ ਆਪਣੇ ਦਰਸ਼ਕਾਂ ਨੂੰ, ਗੁਰੂ ਅਰਜਨ ਪਾਤਸ਼ਾਹ ਜੀ ਦੇ ਜਦੋਂ ਅਸੀਂ ਸਮੁੱਚੇ ਜੀਵਨ ਨੂੰ ਪੜ੍ਹਦੇ ਹਾਂ, ਜਿੱਥੇ ਉਹਨਾਂ ਨੇ ਬੜੇ ਵੱਡੇ ਆਕਾਰ ਦੀ ਬੜੀ ਵੱਡੀ ਬਾਣੀ ਸਾਡੇ ਸਾਹਮਣੇ ਰੱਖੀ ਹੈ ਸਾਡੇ ਜੀਵਨ ਜਾਂਚ ਵਾਸਤੇ, ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਰੱਖਿਆ ਹੈ, ਉੱਥੇ ਕੇਵਲ ਬਾਣੀ ਨਹੀਂ ਸਗੋਂ ਆਪ ਆਪਣੇ ਜੀਵਨ ਵਿੱਚ ਕਮਾ ਕੇ ਸਾਨੂੰ ਦਿਖਾ ਦਿੱਤਾ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਵਿੱਚ ਗੁਰਬਾਣੀ ਵੰਡਾ ਕੇ ਸਾਨੂੰ ਦੱਸ ਦਿੱਤਾ, ਜੇਕਰ ਜ਼ਿੰਦਗੀ ਦੇ ਉੱਪਰ ਕੋਈ ਇਹੋ ਜਿਹਾ ਕਸ਼ਟ ਆ ਜਾਵੇ ਤਾਂ ਉਸ ਮਾਲਕ ਦੀ ਰਜ਼ਾ ਵਿੱਚ, ਉਸ ਮਾਲਕ ਦੇ ਭਾਣੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਨੂੰ ਸਮਰਪਿਤ ਕਰੋ। ਦੋਸਤੋ, ਸਵਾਲ ਹੋਰ ਵੀ ਨੇ ਬਹੁਤ ਸਾਰੇ ਕਰਨ ਵਾਲੇ ਗੁਰੂ ਅਰਜਨ ਸਾਹਿਬ ਦੇ ਜੀਵਨ ਵਿੱਚ, ਗੁਰੂ ਅਰਜਨ ਸਾਹਿਬ ਨੇ ਹੋਰ ਕਿਹੜੇ ਕਿਹੜੇ ਕਾਰਜ ਕੀਤੇ, ਅਤੇ ਅੱਜ ਅਸੀਂ ਕਿਵੇਂ ਆਪਣੇ ਹਿਰਦੇ ਵਿੱਚ ਗੁਰੂ ਅਰਜਨ ਸਾਹਿਬ ਨੂੰ ਵਸਾਈਏ, ਅੱਜ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਕਿਵੇਂ ਗੁਰੂ ਅਰਜਨ ਸਾਹਿਬ ਨੂੰ ਯਾਦ ਕਰੀਏ, ਜੇਕਰ ਸੱਚਮੁੱਚ ਗੁਰੂ ਸਾਹਿਬਾਨਾਂ ਦੇ ਪਰਉਪਕਾਰ ਨੂੰ ਅਸੀਂ ਯਾਦ ਕਰਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਰਿਵਾਰਾਂ ਦੇ ਵਿੱਚੋਂ, ਸਾਡੇ ਬੱਚਿਆਂ ਦੇ ਵਿੱਚੋਂ ਸਾਨੂੰ ਗੁਰੂ ਸਿਧਾਂਤਾਂ ਦੇ ਝਲਕਾਰੇ ਵੱਜਣਗੇ। ਸਮਾਂ ਹੋ ਗਿਆ ਛੋਟੀ ਬ੍ਰੇਕ ਦਾ, ਇਸ ਬ੍ਰੇਕ ਤੋਂ ਬਾਅਦ ਫਿਰ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਵਾਸਤੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ 'ਤੇ ਖਾਸ ਪ੍ਰੋਗਰਾਮ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਜੁੜੇ ਰਹੋ ਤੁਸੀਂ ਅਕਾਲ ਚੈਨਲ ਦੇ ਨਾਲ। ਪੂਰੀ ਟੈਕਨੋਲੋਜੀ ਮੌਜੂਦ ਹੈ। ਤੁਹਾਡਾ ਸਾਰਾ ਪ੍ਰੋਗਰਾਮ ਹਾਈ ਡੈਫੀਨੇਸ਼ਨ ਤੇ ਕਵਰ ਕੀਤਾ ਜਾਵੇਗਾ। ਜੇ ਤੁਸੀਂ ਗੁਰੂ ਮਹਾਰਾਜ ਦੇ ਪੈਗਾਮ ਨੂੰ ਘਰ ਘਰ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਪ੍ਰੋਗਰਾਮ ਰਿਕਾਰਡ ਕਰਵਾਉਣ ਲਈ ਸੰਪਰਕ ਕਰੋ 0770274809 06 ਤੇ। ਜਪੇ ਹੋ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ। ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਅਰਜਨ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ 'ਤੇ ਅੱਜ ਅਸੀਂ ਅਕਾਲ ਚੈਨਲ ਵੱਲੋਂ ਤੁਹਾਡੇ ਸਾਹਮਣੇ ਸਾਡੇ ਅਤੇ ਸਤਿਕਾਰਯੋਗ ਸਿੱਖ ਪੰਥ ਦੇ ਮਹਾਨ ਪ੍ਰਚਾਰਕ ਸਰਦਾਰ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਬੜੇ ਸੋਹਣੇ ਢੰਗ ਦੇ ਨਾਲ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਨੂੰ, ਗੁਰੂ ਅਰਜਨ ਸਾਹਿਬ ਜੀ ਦੀ ਫਿਲਾਸਫੀ ਨੂੰ ਤੁਹਾਡੇ ਰੂਬਰੂ ਕੀਤਾ। ਭਾਈ ਸਾਹਿਬ, ਬ੍ਰੇਕ 'ਤੇ ਜਦੋਂ ਪਹਿਲਾਂ ਆਪਾਂ ਗੱਲ ਕਰ ਰਹੇ ਸਾਂ ਗੁਰੂ ਅਰਜਨ ਪਾਤਸ਼ਾਹ ਜੀ ਦੀ ਦੇਣ ਹੈ ਸਿੱਖ ਪੰਥ ਨੂੰ, ਬੜੇ ਵੱਡੇ ਕਾਰਜ ਕੀਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ, ਗੁਰਬਾਣੀ ਰਚਨ ਤੋਂ ਇਲਾਵਾ, ਗੁਰਬਾਣੀ ਦੀ ਸੰਪਾਦਨਾ ਤੋਂ ਇਲਾਵਾ, ਆਦਬਿਰ ਦੀ ਸੰਪਾਦਨਾ ਤੋਂ ਇਲਾਵਾ ਹੋਰ ਵੀ ਅਨੇਕਾਂ ਕਾਰਜ ਨੇ ਗੁਰੂ ਅਰਜਨ ਸਾਹਿਬ ਦੁਆਰਾ ਕੀਤੇ ਗਏ, ਉਹ ਕਿਹੜੇ ਕਿਹੜੇ ਕਾਰਜ ਨੇ? ਜਿਸ ਤਰ੍ਹਾਂ ਦੇ ਨਾਲ ਤਰਨ ਤਾਰਨ ਸਾਹਿਬ ਜੀ ਦੀ ਉਸਾਰੀ ਕਰਾਉਣਾ ਜੀ, ਹਰਿਮੰਦਰ ਸਾਹਿਬ ਜੀ ਦੇ ਵਿੱਚ ਉਸਾਰੀ ਕਰਾਉਣਾ, ਕਿਉਂਕਿ ਇਹ ਸਾਡੇ ਗੁਰੂ ਧਾਮ ਜਿਹੜੇ ਨੇ ਇੱਕ ਐਸਾ ਇੱਕ ਕੇਂਦਰ ਬਣਾ ਦਿੱਤਾ ਗਿਆ
ਕਿ ਜਿੱਥੇ ਆ ਕੇ ਸਾਡੀ ਸਿੱਖ ਸੰਪਰਦਾਵਾਂ ਜਿਤਨੀਆਂ ਵੀ ਹਨ ਜੀ, ਜਿਤਨੀ ਵੀ ਸਾਡੀ ਸਿੱਖ ਸੰਗਤ ਹੈ ਉਹ ਇਕੱਠੀ ਹੋ ਸਕੇ, ਉੱਥੇ ਆ ਕੇ ਗੁਰੂ ਕੇ ਵਿਚਾਰ ਕਰ ਸਕੇ, ਅਤੇ ਜੋ ਅੱਜ ਸਾਨੂੰ ਜਿਹੜੀਆਂ ਲੋੜਾਂ ਹਨ, ਜੋ ਸਾਡੀਆਂ ਥੋੜ੍ਹਾਂ ਹਨ, ਦੋਵਾਂ ਦੇ ਵਿਚਾਰ ਕਰ ਸਕੇ। ਬਹੁਤ ਖੂਬ। ਇਸ ਦੇ ਲਈ ਗੁਰੂ ਘਰ ਜਾਂ ਧਰਮਸ਼ਾਲਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਣਾਏ ਸਨ, ਉਹਨਾਂ ਨੂੰ ਇੱਕ ਨਵਾਂ ਰੂਪ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਦਿੱਤਾ, ਜਿਸ ਨੂੰ ਅੱਜ ਅਸੀਂ ਗੁਰਦੁਆਰਾ ਸੰਸਥਾ ਦੇ ਰੂਪ ਵਿੱਚ ਜਾਣਦੇ ਹਾਂ ਜੀ। ਅਤੇ ਇਸਦਾ ਹੀ ਵਿਸਥਾਰ ਅੱਜ ਅਸੀਂ ਹੋਰ ਸੰਸਥਾਵਾਂ ਵੇਖਦੇ ਹਾਂ, ਜਿਸ ਦੇ ਨਾਲ ਅੱਜ ਸਾਡਾ ਸਿੱਖ ਸੰਪਰਦਾ ਜਾਂ ਸਿੱਖ ਪੰਥ ਜਿਹੜਾ ਹੈ ਉਹ ਇੱਕ ਵਿਸ਼ਾਲ ਹੁੰਦੇ ਹੋਏ ਵੀ ਇੱਕੋ ਇੱਕ ਕਲਾਵੇਂ ਦੇ ਹੇਠ ਆ ਜਾਂਦਾ ਹੈ, ਕਿਉਂਕਿ ਅੱਜ ਹਰੇਕ ਸਿੱਖ ਉਹ ਕਿਤੇ ਵੀ ਰਹਿੰਦਾ ਹੋਵੇ, ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਰਹਿੰਦਾ ਹੋਵੇ, ਹਰੇਕ ਦੀ ਅਰਦਾਸ ਹੈ ਕਿ ਮੈਨੂੰ ਕੇਵਲ ਇੱਕ ਵਾਰ ਦਰਬਾਰ ਸਾਹਿਬ ਦੇ ਦਰਸ਼ਨ ਹੋ ਜਾਣ, ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਜਾਣ। ਕਾਰਨ ਕਿ ਇੱਕ ਸਾਡੀ ਮੁੱਢ ਹੈ, ਸਾਡਾ ਸੰਸਥਾ ਹੈ, ਸਿੱਖੀ ਦਾ ਕੇਂਦਰੀ ਧੁਰਾ ਹਰਿਮੰਦਰ ਸਾਹਿਬ। ਬਿਲਕੁਲ। ਜਿੱਥੇ ਤਾਂ ਹੀ ਭਾਈ ਸਾਹਿਬ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਬੜਾ ਪਿਆਰਾ ਬਚਨ ਗੁਰੂ ਅਰਜਨ ਸਾਹਿਬ ਜੀ ਦਾ ਹੀ ਹੈ, ਡਿੱਠੇ ਸਭ ਹੈ ਥਾਮ ਨਹੀਂ ਤੁਧ ਜਿਹਾ, ਵਧੋ ਪੁਰਖ ਵਧਾਤੇ ਤਾਂ ਤੂੰ ਸੋਹਿਆ। ਸੱਚਮੁੱਚ ਤੁਸੀਂ ਹਰਿਮੰਦਰ ਸਾਹਿਬ ਬੜੀ ਸੋਹਣੀ ਗੱਲ ਕੀਤੀ, ਮੈਂ ਚਾਹਾਂਗਾ ਥੋੜ੍ਹਾ ਖੁੱਲ੍ਹ ਕੇ ਹਰਿਮੰਦਰ ਸਾਹਿਬ ਦੇ ਦੀਦਾਰ ਵਾਸਤੇ ਅਸੀਂ ਸੰਗਤਾਂ ਨੂੰ ਦੱਸੀਏ। ਹਰਿਮੰਦਰ ਸਾਹਿਬ, ਕਿਉਂਕਿ ਜਿਸ ਵਕਤ ਰਚਨਾ ਸਤਿਗੁਰ ਜੀ ਨੇ ਕਰਤੀ, ਮੈਂ ਇਹ ਵੇਖ ਕੇ ਹੈਰਾਨ ਹੋ ਜਾਂਦਾ ਕਿ ਅੱਜ ਦੇ ਆਰਕੀਟੈਕਚਰ ਤੋਂ ਕਈ ਗੁਣਾ ਉੱਪਰ ਦੀ ਇੱਕ ਸੰਸਥਾ ਸਤਿਗੁਰੂ ਜੀ ਨੇ ਸਾਨੂੰ ਇੱਕ ਦਿੱਤੀ ਜੋ ਦਿੱਖ ਰੂਪ ਦੇ ਵਿੱਚ ਹੈ ਜੀ। ਸਭ ਤੋਂ ਪਹਿਲੀ ਸਤਿਗੁਰੂ ਜੀ ਨੇ ਬ੍ਰਾਹਮਣ ਨੂੰ ਇੱਕ ਚੋਟ ਮਾਰੀ ਚਾਰ ਦਰਵਾਜ਼ੇ ਖੜ੍ਹੇ ਕਰਕੇ, ਜਿਸ ਦਾ ਇੱਕ ਸੰਕੇਤਕ ਭਾਵ ਸੀ ਕਿ ਚਾਰ ਜਾਤਾਂ ਜੋ ਵਰਨ ਵੰਡ ਦੇ ਅਨੁਸਾਰ ਬਣਾਈਆਂ ਗਈਆਂ ਸਨ ਜੀ, ਉਹ ਕਿਤੇ ਵੀ ਆਉਣ ਪਰ ਢੁੱਕਣਗੀਆਂ ਅੰਦਰ ਆ ਕੇ ਅੰਦਰ। ਬਹੁਤ ਖੂਬ। ਦੂਸਰੀ ਗੱਲ, ਸਤਿਗੁਰੂ ਜੀ ਨੇ ਇੱਕ ਅੰਮ੍ਰਿਤ ਸਰੋਵਰ ਜੋ ਨਿਰਮਾਣ ਹੋਇਆ, ਉਸਦੇ ਵਿੱਚ ਹਰਿਮੰਦਰ ਸਾਹਿਬ ਦੀ ਉਸਾਰੀ ਕੀਤੀ ਜੀ, ਜੋ ਕਿ ਅੱਜ ਤੱਕ ਕਿਸੇ ਵੀ ਆਰਕੀਟੈਕਚਰ ਵੱਲੋਂ ਨਹੀਂ ਹੋ ਸਕਿਆ। ਅੱਜ ਸਾਇੰਸ ਨੇ ਜ਼ਰੂਰ ਤਰੱਕੀ ਕਰ ਲਈ ਹੈ, ਸਾਇੰਸ ਬਹੁਤ ਅੱਗੇ ਵੱਧ ਚੁੱਕੀ ਹੈ, ਪਰ ਆਪਾਂ ਜਿਸ ਵਕਤ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਗੱਲ ਕਰ ਰਹੇ ਹਾਂ, ਉਸ ਵਕਤ ਸਾਇੰਸ ਇਤਨੀ ਅੱਗੇ ਨਹੀਂ ਗਈ ਸੀ, ਪਰ ਫਿਰ ਵੀ ਉਹਨਾਂ ਨੇ ਜਿਤਨਾ ਸੁੰਦਰ ਅਤੇ ਜਿਤਨਾ ਇੱਕ ਭਵਿ ਉਸ ਪਰਮੇਸ਼ਵਰ ਦਾ ਘਰ ਬਣਾਇਆ, ਉਸਦੀ ਆਰਕੀਟੈਕਚਰ ਆਮ ਬੰਦਾ ਨਹੀਂ ਕਰ ਸਕਦਾ। ਅਤੇ ਮੇਰਾ ਕਹਿਣ ਦਾ ਭਾਵ ਸਿਰਫ ਇਹ ਹੈ ਕਿ ਗੁਰੂ ਅਰਜਨ ਦੇਵ ਪਿਤਾ ਜੀ ਮਹਾਰਾਜ ਕੇਵਲ ਇੱਕ ਸ਼ਬਦ ਲਿਖਾਰੀ ਰੂਪ ਦੇ ਵਿੱਚ ਨਹੀਂ, ਉਹ ਸਰਵ ਗੁਣਾ ਸੰਪੰਨ ਹਨ। ਬਹੁਤ ਖੂਬ। ਉਹ ਸਾਰੀਆਂ ਕਲਾਵਾਂ ਦੇ ਵਿੱਚ ਸੰਪੂਰਨ ਸੰਪੂਰਨ ਹਨ, ਉਹ ਪਰਮੇਸ਼ਰ ਦੇ ਰੂਪ ਹਨ, ਕਿਉਂਕਿ ਜਿਸ ਨੂੰ ਭੱਟਾ ਨੇ ਕਿਹਾ ਕਿ ਉਹ ਪਰਮੇਸ਼ਰ ਰੂਪ ਆਪ ਹਨ, ਜਿਸ ਨੂੰ ਕੋਈ ਵੀ ਉਹਦੇ ਬਰਾਬਰ ਨਹੀਂ ਖੜ ਸਕਦਾ। ਧਰਨ ਗਗਨ ਨਵਖੰਡ ਮੇ ਜੋਤ ਸਰੂਪੀ ਰਹੋ ਪਰ ਭਨ ਮਥਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਉਹ ਪਰਮੇਸ਼ਰ ਦਾ ਰੂਪ ਹਨ, ਉਹਨਾਂ ਦੇ ਅੰਦਰ ਉਹ ਕਲਾਵਾਂ ਸਹਿਜ ਸੁਭਾਏ ਹਨ। ਬਿਲਕੁਲ। ਅੱਜ ਅਸੀਂ ਕਿਤਾਬਾਂ ਪੜ੍ਹ ਕੇ ਉਸ ਥਾਂ ਤੱਕ ਪਹੁੰਚਦੇ ਹਾਂ, ਅੱਜ ਅਸੀਂ ਉਹਨਾਂ ਥਾਂ ਦੇ ਉੱਤੇ PhD ਕਰ ਰਹੇ ਹਾਂ, ਉਹਨਾਂ ਥਾਵਾਂ ਦੇ ਉੱਤੇ ਜਾ ਕੇ ਅਸੀਂ ਆਰਕੀਟੈਕਚਰ ਵੇਖਦੇ ਹਾਂ ਕਿ ਇਤਨਾ ਸੁੰਦਰ ਕਿ ਉਸਦੀ ਕੋਈ ਮਿਸਾਲ ਕਾਰਨ ਨਹੀਂ ਬਣਾ ਸਕਦਾ। ਮੇਰੇ ਖਿਆਲ ਭਾਈ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਿੰਨਾ ਸੋਹਣਾ ਘਰ ਗੁਰਬਾਣੀ ਵਾਸਤੇ ਬਣਾਇਆ, ਇੰਨਾ ਸੋਹਣਾ ਘਰ ਆਪਣੇ ਵਾਸਤੇ ਵੀ ਨਹੀਂ ਬਣਾਇਆ ਜੀ। ਬੜੀ ਵੱਡੀ ਦੇਣ ਸੀ ਗੁਰੂ ਅਰਜਨ ਪਾਤਸ਼ਾਹ ਜੀ ਦੀ ਹਰਿਮੰਦਰ ਸਾਹਿਬ ਦਾ ਨਿਰਮਾਣ, ਤਾਂ ਚਾਰ ਦਰਵਾਜ਼ੇ ਰੱਖ ਕੇ ਕੇਂਦਰ ਦਰਵਾਜ਼ਾ ਇੱਕ ਕਰ ਦੇਣਾ। ਅੱਜ ਵੀ ਉਹ ਸਿੱਖਾਂ ਦਾ ਕੇਂਦਰੀ ਸਥਾਨ ਹੈ ਅਤੇ ਰਹਿੰਦੀ ਦੁਨੀਆ ਤੱਕ, ਰਹਿੰਦੀ ਕਾਇਨਾਤ ਤੱਕ ਉਹ ਸਿੱਖਾਂ ਦਾ ਕੇਂਦਰੀ ਸਥਾਨ ਰਹੇਗਾ। ਮੈਂ ਇੱਥੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਦੋਸਤੋ ਤੁਸੀਂ ਦੁਨੀਆ ਦੇ ਕਿਸੇ ਕੋਨੇ ਚਲੇ ਜਾਓ, ਹਰ ਥਾਂ ਤੁਸੀਂ ਦੁਨੀਆ ਦੀ ਵੇਖੋ, ਪਰੰਤੂ ਇੱਕ ਗੱਲ ਯਾਦ ਰੱਖਿਓ, ਹਰਿਮੰਦਰ ਸਾਹਿਬ ਤੋਂ ਕਦੀ ਦੂਰ ਨਾ ਹੋਇਓ। ਇਹ ਸਿੱਖੀ ਦਾ ਕੇਂਦਰੀ ਧੁਰਾ ਹੈ ਹਰਿਮੰਦਰ ਸਾਹਿਬ। ਆਪਣੇ ਬੱਚਿਆਂ ਨੂੰ ਵੱਡੀਆਂ ਤੋਂ ਵੱਡੀਆਂ ਥਾਵਾਂ 'ਤੇ ਲਿਜਾਓ, ਮਨੋਰੰਜਨ ਕਰੋ, ਪਿਕਨਿਕ ਮਨਾਓ, ਮੁਬਾਰਕਬਾਦ। ਪਰੰਤੂ ਜਦੋਂ ਅਸੀਂ ਅਧਿਆਤਮਿਕ ਤੌਰ 'ਤੇ ਜ਼ਿੰਦਗੀ ਬਤੀਤ ਕਰਨੀ ਹੈ ਤਾਂ ਇੱਕ ਵਾਰ ਘੱਟੋ ਘੱਟ ਕੋਸ਼ਿਸ਼ ਕਰੋ ਸਾਲ ਦੇ ਵਿੱਚ ਅਸੀਂ ਉਹ ਪਾਵਨ ਪਵਿੱਤਰ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਦੇ ਨਾਲ ਆਪਣੇ ਬੱਚਿਆਂ ਨੂੰ ਰੂਬਰੂ ਕਰਾਈਏ, ਸ਼੍ਰੀ ਹਰਿਮੰਦਰ ਸਾਹਿਬ ਦੇ ਨਾਲ ਅਸੀਂ ਆਪਣੇ ਬੱਚਿਆਂ ਦਾ ਨਾਤਾ ਜੋੜੀਏ, ਦੱਸੀਏ ਕਿਵੇਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਸ ਹਰਿਮੰਦਰ ਦੇ ਨਿਰਮਾਣ ਵਾਸਤੇ, ਇਸ ਹਰਿਮੰਦਰ ਦੀ ਆਜ਼ਾਦੀ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਤੋਂ ਬਾਅਦ ਆਪਣਾ ਆਪ ਕੁਰਬਾਨ ਕਰ ਦਿੱਤਾ ਜੀ। ਜੀ, ਕੇਵਲ ਇੱਕ ਹਰਿਮੰਦਰ ਸਾਹਿਬ ਦੀ ਉਸਾਰੀ ਨਹੀਂ ਹੋਈ, ਸਿੱਖਾਂ ਦਾ ਇੱਕ ਐਸਾ ਅਸਥਾਨ ਕਾਇਮ ਕਰ ਦਿੱਤਾ ਗਿਆ ਜਿੱਥੋਂ ਉਹਨਾਂ ਨੂੰ ਰੂਹਾਨੀਅਤ ਮਿਲਦੀ ਸੀ। ਬਹੁਤ ਖੂਬ। ਜਿੱਥੋਂ ਦੀ ਉਹਨਾਂ ਦੀ ਰੂਹਾਨੀਅਤ ਦੀ ਉਡਾਨ ਭਰੀ ਜਾਣੀ ਸੀ, ਜਿੱਥੋਂ ਦੀ ਰੂਹਾਨੀਅਤ ਸ਼ੁਰੂ ਹੁੰਦੀ ਹੈ,
ਉਹ ਬੀਜ ਮੰਤਰ ਜੋ ਹੈ ਉਹ ਹਰਿਮੰਦਰ ਸਾਹਿਬ ਹੈ। ਅਤੇ ਇਸ ਕਰਕੇ ਇਸਦੇ ਜੋ ਅਸੀਂ ਹੋਰ ਪੱਖ ਵੇਖਦੇ ਹਾਂ ਕਿ ਸਭ ਤੋਂ ਪਹਿਲੋਂ ਜਦੋਂ ਹੈੱਡ ਗ੍ਰੰਥੀ ਦੀ ਕੋਈ ਗੱਲ ਚੱਲਦੀ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਵੇਖਦੇ ਹਾਂ ਕਿ ਗੁਰੂ ਘਰ ਦਾ ਜੋ ਗ੍ਰੰਥੀ ਹੋਵੇ ਉਹ ਪੜ੍ਹਿਆ ਲਿਖਿਆ ਅਤੇ ਸੂਝਵਾਨ ਹੋਵੇ। ਬਿਲਕੁਲ। ਅਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਦੋਂ ਇਸ ਦੇ ਲਈ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਚੱਲੀ ਤਾਂ ਕੇਵਲ ਇੱਕ ਜਗ੍ਹਾ 'ਤੇ ਆ ਕੇ ਗੱਲ ਰੁਕ ਗਈ, ਉਹ ਸਨ ਬਾਬਾ ਬੁੱਢਾ ਸਾਹਿਬ। ਬੁੱਢਾ ਸਾਹਿਬ ਜੀ ਬਹੁਤ ਖੂਬ, ਕਿਉਂਕਿ ਉਹਨਾਂ ਤੋਂ ਵੱਡਾ ਅਤੇ ਉਹਨਾਂ ਤੋਂ ਸਿਆਣਾ ਅਤੇ ਬਜ਼ੁਰਗ ਹੋਰ ਕੋਈ ਡਿੱਠਾ ਨਹੀਂ। ਬਿਲਕੁਲ। ਕਿਉਂਕਿ ਪੰਜਾਂ ਪਾਤਸ਼ਾਹੀਆਂ ਦੇ ਦਰਸ਼ਨ ਕਰਨ ਵਾਲੇ ਸੰਪੂਰਨ ਗੁਰਸਿੱਖ ਸਭ ਤੋਂ ਵੱਡੇ, ਜੋ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਤੋਂ ਸਿੱਖੀ ਸਿੱਖੀ ਹੈ ਜੀ। ਬਿਲਕੁਲ। ਸਿੱਖੀ ਸਿੱਖੀ ਹੀ ਨਹੀਂ, ਉਹਨਾਂ ਦੀ ਸਿੱਖੀ ਬਚਪਨ ਤੋਂ ਲੈ ਕੇ ਜਵਾਨੀ ਤੱਕ ਰਹੀ, ਉਹਨਾਂ ਦਾ ਬੁਢਾਪਾ ਨਹੀਂ ਆਇਆ। ਬੁਢਾਪਾ ਸਗੋਂ ਸਿੱਖੀ ਕਮਾਈ ਹੈ। ਬਿਲਕੁਲ। ਸਿੱਖੀ ਕਮਾਈ ਮਤਲਬ ਬੁਢਾਪਾ ਹੀ ਨਹੀਂ ਆਇਆ ਉਹਨਾਂ 'ਤੇ, ਸਰੀਰ ਬਜ਼ੁਰਗ ਹੋਇਆ, ਸਿੱਖੀ ਉੱਦਾਂ ਹੀ ਜਵਾਨ। ਬਿਲਕੁਲ। ਸਿੱਖੀ ਅੰਦਰ ਵਸੀ ਅਤੇ ਇਸੇ ਕਰਕੇ ਉਹਨਾਂ ਨੂੰ ਜਦੋਂ ਸਤਿਗੁਰੂ ਜੀ ਨੇ ਗੱਲ ਕਹੀ ਤਾਂ ਭਾਈ ਸਾਹਿਬ ਭਾਈ ਸੰਤੋਖ ਸਿੰਘ ਦੇ ਸ਼ਬਦ ਹਨ, ਬਾਬਾ ਬੁੱਢਾ ਖੋਲੋ ਗ੍ਰੰਥ ਲਿਹੋ ਆਵਾਜ਼ ਸੁਣੇ ਸਭ ਪੰਥ। ਬਹੁਤ। ਉਸ ਵਕਤ ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਮਾਣ ਅਤੇ ਸਤਿਕਾਰ ਬਖਸ਼ਿਆ ਗਿਆ ਕਿ ਸਭ ਤੋਂ ਪਹਿਲਾਂ ਜਿਹੜਾ ਪ੍ਰਕਾਸ਼ ਹੈ ਉਹ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਨੇ ਕੀਤਾ ਹੈ। ਇੰਝ ਲੱਗਦਾ ਹੈ ਇਤਿਹਾਸਕ ਲਿਖਤਾਂ ਪੜ੍ਹ ਕੇ ਕਿ ਪਹਿਲੇ ਵਿਅਕਤੀ ਨੇ ਬਾਬਾ ਬੁੱਢਾ ਸਾਹਿਬ ਜੀ, ਉਹ ਮਹਾਨ ਗੁਰਸਿੱਖ ਜਿਨ੍ਹਾਂ ਨੂੰ ਗੁਰੂ ਅਰਜਨ ਸਾਹਿਬ ਦੇ ਅੱਗੇ ਚੱਲਣ ਦਾ ਮਾਣ ਮਹਿਸੂਸ ਹੋਇਆ ਜਦੋਂ ਉਹਨਾਂ ਨੇ ਸਰੂਪ ਆਪਣੇ ਸਿਰ 'ਤੇ ਚੱਕਿਆ ਸੀ ਅਤੇ ਗੁਰੂ ਅਰਜਨ ਪਾਤਸ਼ਾਹ ਪਿੱਛੇ ਪਿੱਛੇ ਚੋਰ ਸਾਹਿਬ ਕਰਦੇ ਹੋਏ ਹਰਿਮੰਦਰ ਸਾਹਿਬ ਆ ਰਹੇ ਨੇ। ਭਾਈ ਸਾਹਿਬ, ਇਹ ਤੋਂ ਹੀ ਗੁਰੂ ਅਰਜਨ ਸਾਹਿਬ ਦੇ ਜੀਵਨ ਬਾਰੇ ਗੱਲ, ਅੱਜ ਵੀ ਜਦੋਂ ਅਸੀਂ ਪਨੀਰੀ ਵੱਲ ਝਾਤ ਮਾਰਦੇ, ਆਉਣ ਵਾਲੇ ਬੱਚਿਆਂ ਵੱਲ ਝਾਤ ਮਾਰਦੇ ਹਾਂ, ਅੱਜ ਅਸੀਂ ਗੁਰੂ ਅਰਜਨ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਕਿਵੇਂ ਮਨਾਈਏ? ਅੱਜ ਸਾਡੇ ਮਾਤਾ ਪਿਤਾ ਚਿੰਤਤ ਨੇ, ਅੱਜ ਸਾਡੀਆਂ ਪ੍ਰਬੰਧਕ ਕਮੇਟੀਆਂ ਚਿੰਤਤ ਨੇ, ਪੈਸਾ ਬਹੁਤ ਲੱਗ ਰਿਹਾ ਹੈ, ਹਰ ਸਾਲ ਪ੍ਰਕਾਸ਼ ਪੁਰਬ ਮਨਾਏ ਜਾਂਦੇ ਨੇ, ਹਰ ਸਾਲ ਨਗਰ ਕੀਰਤਨ ਕੀਰਤਨ ਦਰਬਾਰ ਕੀਤੇ ਜਾਂਦੇ ਨੇ, ਪਰੰਤੂ ਉਹ ਆਊਟਪੁੱਟ ਸਾਡੇ ਸਾਹਮਣੇ ਨਿਕਲ ਕੇ ਨਹੀਂ ਆ ਰਹੀ, ਕਿਉਂ? ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਣਾ ਚਾਹੀਦਾ? ਗੁਰੂ ਅਰਜਨ ਦੇਵ ਪਿਤਾ ਜੀ ਮਹਾਰਾਜ ਨੇ ਇੱਕ ਸ਼ਬਦ ਰਚਨਾ ਕੀਤੀ ਜਿਸ ਨੂੰ ਅਸੀਂ ਅੱਜ ਵਿਸਾਰ ਚੁੱਕੇ ਹਾਂ। ਪੂਤਾ ਮਾਤਾ ਕੀ ਆਸੀਸ, ਨਿਮਕ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਬਹੁਤ। ਸਤਿਗੁਰ ਜੀ ਨੇ ਇਸ ਸ਼ਬਦ ਦੇ ਵਿੱਚ ਕਿਹਾ ਪੂਤਾ ਮਾਤਾ ਕੀ ਆਸੀਸ, ਮਾਤਾ ਆਸੀਸ ਬਖਸ਼ ਰਹੀ ਹੈ, ਪਰ ਅੱਜ ਅਸੀਂ ਆਪਣੀ ਮਾਤਾਵਾਂ ਵੱਲ ਨਜ਼ਰ ਮਾਰੀਏ, ਧੀਆਂ ਵੱਲ ਨਜ਼ਰ ਮਾਰੀਏ ਕਿ ਕੀ ਉਹ ਉਸ ਆਸੀਸ ਦੇਣ ਦੇ ਕਾਬਲ ਹਨ, ਕਿਉਂਕਿ ਅੱਜ ਅਸੀਂ ਕਿੱਥੇ ਜੋੜਿਆ ਹੈ ਉਹਨਾਂ ਨੂੰ? ਬਿਊਟੀ ਪਾਰਲਰਾਂ ਦੇ ਨਾਲ, ਲੱਚਰ ਗੀਤਾਂ ਦੇ ਨਾਲ? ਜੇ ਅਸੀਂ ਉਹਨਾਂ ਨੂੰ ਖੁਦ ਉਹਨਾਂ ਨਾਲ ਇਹਨਾਂ ਚੀਜ਼ਾਂ ਨਾਲ ਜੋੜਿਆ ਹੈ ਤਾਂ ਉਹ ਆਸੀਸ ਕਿਹੜੀ ਦੇਣਗੇ? ਪੁਰਾਤਨ ਬਜ਼ੁਰਗ ਹੁੰਦੇ ਸਨ, ਜਦੋਂ ਅਸੀਂ ਪੈਰੀ ਪੈਂਦੇ ਸਾਂ ਤੇ ਉਹ ਸਾਨੂੰ ਕਹਿੰਦੇ ਸੀ ਜਿਉਂਦੇ ਰਹੋ, ਵਸਦੇ ਰਹੋ, ਦੁੱਧ ਨਹਾਓ, ਕੁੱਤੋ ਭਲੋ। ਪਰ ਅੱਜ ਤੁਸੀਂ ਕਿਸੇ ਦੇ ਪੈਰੀ ਹੱਥ ਨਹੀਂ ਲਾਉਂਦੇ, ਸਿਰਫ ਗੋਡੇ ਹੱਥ ਲਾਉਂਦੇ ਹਾਂ। ਬਿਲਕੁਲ। ਅਸੀਸਾਂ ਵੀ ਫਿਰ ਉਹੋ ਜਿਹੀਆਂ ਹੀ ਹੁੰਦੀਆਂ ਹਨ, ਬਸ ਅਗਲਾ ਦੂਰੋਂ ਹੱਥ ਕਰਕੇ ਖੜਾ ਹੋ ਜਾਂਦਾ ਹੈ, ਅਸੀਸ ਅੱਜ ਕੱਲ੍ਹ ਸਮਾਪਤ ਹੁੰਦੀਆਂ ਜਾ ਰਹੀਆਂ ਹਨ। ਕਾਰਨ ਕਿ ਅਸੀਂ ਹੌਲੀ ਹੌਲੀ ਕਰਦੇ ਹੋਏ ਆਪਣੇ ਵਿਰਸੇ ਤੋਂ ਟੁੱਟ ਗਏ। ਇੱਕ ਪਾਸੇ ਅਸੀਂ ਆਧੁਨਿਕ ਤੌਰ 'ਤੇ ਇੰਨੀ ਤਰੱਕੀ ਕਰ ਰਹੇ ਹਾਂ, ਚੰਦ ਤੱਕ ਪਹੁੰਚ ਚੁੱਕੇ ਹਾਂ, ਵਿਗਿਆਨਿਕ ਤੌਰ 'ਤੇ ਬਹੁਤ ਤਰੱਕੀਆਂ ਹੋ ਰਹੀਆਂ ਨੇ, ਪਰੰਤੂ ਕਿਤੇ ਨਾ ਕਿਤੇ ਅਸੀਂ ਅਧਿਆਤਮਿਕ ਤੌਰ 'ਤੇ ਬਹੁਤ ਪਿਛੜ ਚੁੱਕੇ ਹਾਂ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਨਾ ਇੱਕ ਕੋਤਕ ਰਚਿਆ, ਉਹਨਾਂ ਨੇ ਇੱਕ ਪੰਕਤੀ ਉਚਾਰਨ ਕੀਤੀ, ਦੋਈ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ। ਜਦੋਂ ਸਤਿਗੁਰੂ ਜੀ ਨੇ ਇਸ ਦੀ ਤਸਵੀਰ ਦਿੱਤੀ, ਉਦਾਹਰਨ ਦਿੱਤੀ ਕਿ ਚੱਕੀ ਜਦੋਂ ਘੁੰਮਦੀ ਹੈ, ਉਹਦੇ ਪੁੜ ਦੋਵੇਂ ਘੁੰਮਦੇ ਹਨ, ਅਤੇ ਜੋ ਧੁਰੇ ਦੇ ਨਾਲ ਰਹਿ ਜਾਂਦਾ ਨਾ, ਜਦੋਂ ਅਸੀਂ ਚੱਕੀ ਪੀਂਦੇ ਹਾਂ ਜੀ, ਜੋ ਧੁਰੇ ਦੇ ਨਾਲ ਰਹਿ ਗਿਆ ਉਹ ਸਾਬਤ ਰਹਿ ਗਿਆ, ਪਰ ਜੋ ਪੁੜਾਂ ਦੇ ਥੱਲੇ ਆ ਗਿਆ ਉਹ ਪੀਸਿਆ ਜਾਂਦਾ, ਆਟਾ ਬਣ ਜਾਂਦਾ। ਕਿਆ ਇਹੀ ਢੰਗ ਅੱਜ ਸਾਡੇ ਨਾਲ ਹੋ ਰਿਹਾ, ਕਿਉਂਕਿ ਸਾਡਾ ਧੁਰਾ ਕੇਵਲ ਅਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ, ਗੁਰਬਾਣੀ ਗੁਰਬਾਣੀ ਹੈ। ਅਤੇ ਇਸ ਤੋਂ ਜਦੋਂ ਅਸੀਂ ਟੁੱਟੇ, ਅਧਿਆਤਮ ਤੋਂ ਟੁੱਟ ਗਏ, ਅਧਿਆਤਮ ਤੋਂ ਟੁੱਟ ਗਏ, ਸਾਡਾ ਸਾਰਾ ਕੁਛ ਜ਼ੀਰੋ ਹੋ ਗਿਆ। ਬਾਹਰੀ ਤੌਰ ਦੇ ਉੱਤੇ ਅਸੀਂ ਬਹੁਤ ਵੱਡੀਆਂ ਪਲਾਂਘਾਂ ਪੱਟ ਲਈਆਂ, ਬਾਹਰੀ ਤੌਰ ਦੇ ਉੱਤੇ ਅਸੀਂ ਬਹੁਤ ਲੰਮੇ ਲੰਮੇ ਥਾਵਾਂ ਦੇ ਉੱਤੇ ਜਾ ਆਏ, ਪਰ ਅੰਦਰੂਨੀ ਤੌਰ ਦੇ ਉੱਤੇ ਅਸੀਂ ਬਹੁਤ ਜ਼ਿਆਦਾ ਛੋਟੇ ਹੋ ਗਏ, ਕਿਉਂਕਿ ਅਸੀਂ ਆਪਣੇ ਧੁਰੇ ਨਾਲੋਂ ਟੁੱਟ ਗਏ। ਬਿਲਕੁਲ, ਤੁਹਾਡੀ ਗੱਲ ਸਹੀ ਹੈ।
ਸੱਚਮੁੱਚ ਸਾਨੂੰ ਆਪਣੇ ਵਡਮੁੱਲੇ ਫਰਜ਼ ਪਹਿਚਾਨਣੇ ਪੈਣਗੇ, ਮਾਤਾ ਪਿਤਾ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਪਵੇਗਾ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਆਪਣੀ ਗੋਦ ਵਿੱਚ ਲਈਏ। ਮੈਂ ਤਾਂ ਅਕਸਰ ਇੱਕੋ ਬੇਨਤੀ ਕਰਦਾ ਹੁੰਦਾ, ਦੋਸਤੋ ਮੇਰੀ ਉਹ ਬਜ਼ੁਰਗ ਮਾਤਾਵੋ, ਮੇਰੀ ਉਹ ਭੈਣੋ, ਤੁਹਾਡੀ ਗੋਦ ਦੇ ਵਿੱਚ ਕੌਮ ਦਾ ਭਵਿੱਖ ਹੈ। ਆਪਣੀ ਗੋਦ ਨੂੰ ਸ਼ਿੰਗਾਰੋ, ਆਪਣੀ ਗੋਦ ਨੂੰ ਸਵਾਰੋ ਤਾਂ ਜੋ ਕੌਮ ਦਾ ਭਵਿੱਖ ਸੰਵਰ ਸਕੇ। ਸੋ ਇਹ ਸੀ ਜੀ ਅਕਾਲ ਚੈਨਲ ਵੱਲੋਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ 'ਤੇ ਖਾਸ ਪੇਸ਼ਕਸ਼, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਅਸੀਂ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਭਾਈ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬੜੇ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਜੀਵਨ ਸੰਬੰਧੀ ਅਤੇ ਆਉਣ ਵਾਲੇ ਸਮੇਂ ਦੇ ਸੰਬੰਧੀ ਅਸੀਂ ਕਿਵੇਂ ਗੁਰਬਾਣੀ ਨਾਲ ਜੁੜ ਸਕਦੇ ਹਾਂ, ਸਾਡੇ ਕਿਹੋ ਜਿਹੇ ਉਲੀਕੇ ਜਾਣੇ ਚਾਹੀਦੇ ਨੇ ਕਾਰਜ ਤਾਂ ਜੋ ਆਉਣ ਵਾਲੀ ਪਨੀਰੀ ਆਪਣੇ ਵਿਰਸੇ ਨਾਲ ਜੁੜ ਸਕੇ। ਬੜੇ ਸੋਹਣੇ ਸ਼ਬਦਾਂ 'ਚ ਤੁਸੀਂ ਸਾਡੇ ਦਰਸ਼ਕਾਂ ਨੂੰ ਬੜਾ ਭਰਪੂਰ ਗਿਆਨ ਦਿੱਤਾ, ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਕੀ ਅਰਦਾਸ, ਤੁਹਾਨੂੰ ਹੋਰ ਤੰਦਰੁਸਤੀ ਬਖਸ਼ੇ ਤਾਂ ਜੋ ਇਸੇ ਤਰ੍ਹਾਂ ਪੰਥ ਦੀ ਤੁਸੀਂ ਸੇਵਾ ਕਰਦੇ ਰਹੋ। ਦੋਸਤੋ ਸਾਨੂੰ ਤੋਂ ਆਗਿਆ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੇ ਹੋ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।